वेलकम बेटा टू माई चैनल सो इजी मैथ। माई डियर स्टूडेंट्स, अज आप क्लास सिक्स मैथ वीकली प्रैक्टिस शीट सिक्स करांगे। टॉपिक है बेटा है फ्रैक्शंस, ठीक है, बाकी ज्योमेट्रिकल शेप्स ने दे विच। फर्स्ट है अपने कोल विच ऑफ द फॉलोइंग शेप इज सिमिलर टू ए पेंगल। वंग की शक्ल किस आकृति नाल मेल खाती है? ठीक है बेटा, वंग दिस वन, एक आकृति की बन गई एक सर्कल, ठीक है, चक्कर। हे लिखिया विचों किस आकृति दे भुजावां दी गिनती सब तो घट है? सब तो घट भुजावां किहदियां हुंदियां ने? पंज भुज, पहला पेंटागन, इहदे किन्नियां साइड्स हुंदियां देखो, पंज, ठीक है, 1 2 3 4 5। वर्ग स्क्वेयर, इहदे किन्नियां साइड्स हुंदियां ने? 4। अगे ट्रैंगल, ये किन्ने साइड्स ने? 3। अगे छे भुज, हैक्सागन, तो ये किन्ने भुजावां होंदे ने बेटा? 6। दिस वन, 1 2 3 4 5 6 6 होंदियां ने इहदे, ठीक है। तो सब तो घट भुजावां किहदियां देखो? ट्रैंगल दियां, तिकोण दियां। थर्ड, अगे दित्ते जाल नाल किस तरह की आकृति बनेगी? बेटा दसना अपने जाल जिहड़ा दिता होया इहदी शेप आकृति किहो जिही है? हुण बेटा जदों आपां ट्रैंगल नूं फोल्ड करदे हाँ तो की बनूगा? एक कोन, शंकू, तो नीचे की आऊ अपने कोल सर्कल, दिस वन, ठीक है। तो कि आकृति बन गई है? कोन, शंकू, बर्थडे कैड कैप मांगू। नैक्सट है बेटा अपने कोल एक वर्गाकार कागज़ नूं दो वार मोड़न ते उसदे चार हिस्से बनते हैं। हरेक भाग की पिन की, हरेक हिस्से की पिन की होगी? वैन ए स्क्वेयर पेपर इज फोल्डर ट्वाइस दैन फोर पार्ट्स कम्स आउट, वट विल बी द फ्रैक्शन ऑफ ईच पार्ट? देखो बेटा चार हिस्से हो गए, ये हरेक फ्रैक्शन आ कि रिप्रजेंट करता? 1/4 नूं, ये भी 1/4, 1/4, 1/4, 1/4, टोटल चार हिस्से। ईच मीनस हर एक किनू रिप्रजेंट करता? 1/4, 1/4 नूं की कहने आपां? 1/4, 1/4, ठीक है। जिहड़ा अद्धा हुंदा उह हुंदा 1/2, 1/3, 1/3 उह हुंदा 1/3, 3/4 उह हुंदा बेटा 3/4, 3/4, इह किनू रिप्रजेंट कर रहे? 1/4 नूं, 1/4, ठीक है जी। नैक्सट है बेटा मोहित ने जूस की पूरी भरी बोतल विच्चों अद्धी बोतल पी ली है, बोतल विच बाकी बच होए जूस की पिन चुनो। मोहित कंज्यूम द हाफ जूस फ्रॉम ए फुल बोतल ऑफ जूस, चूज़ द फ्रैक्शन ऑफ लैफ्ट पार्ट ऑफ जूस इन द बोतल। देखो बेटा पूरी बोतल किन्नी, इनू वन दे बराबर मान लैने आ, उन्हें अद्धी बोतल पी ली, मीनस किन्नी पी ली उन्हें? 1/2, 1/2 पी ली, तो बाकी किन्नी रह गई? अद्धी पी ली, अद्धी रह गई, मीनस 1/2 ही रह गई, ठीक है जी। हाफ पी ली, हाफ रह गई, क्योंकि हाफ प्लस हाफ की बनूगा? 1 बॉटल, क्लियर जी। नैक्सट हैगा विच ऑफ द फॉलोइंग पिक्चर्स शेडेड पार्ट शोज फ्रैक्शन 1/3। हेल दिखाए चित्रा विच केड़े चित्र दा रंगदार भाग 1/3 पिन नूं दर्शा रहा है?
ਇਹ 'ਚ ਦੇਖਣਾ ਬੇਟਾ ਕਿਹੜਾ 1/3 ਭਾਗ ਨੂੰ ਦਰਸਾਉਂਦਾ ਆ। ਇਹ 'ਚ ਦੇਖੋ ਜੀ ਕਿੰਨੇ ਪਾਰਟਸ ਨੇ, 1, 2, 3, 4, ਟੋਟਲ 4 ਨੇ। ਕਰੜ ਕਿੰਨੇ ਨੇ, 1, 2, ਮੀਨਸ ਇਹ ਹੈਗੀ ਆ 2/4, ਜਿਹੜਾ ਕੈਂਸਲ ਆਊਟ ਹੋ ਕੇ ਕਿੰਨੀ ਬਣ ਜੂਗੀ, 1/2, ਠੀਕ ਹੈ ਜੀ। ਨੈਕਸਟ ਟੋਟਲ ਕਿੰਨੇ ਨੇ, 1, 2, 3, 4, ਅਤੇ ਰੰਗ ਦਾ ਭਾਗ ਕਿੰਨਾ ਬੇਟਾ ਇਹ 'ਚ, 1/4। ਅੱਗੇ ਹੈਗੇ ਦੇਖੋ ਟੋਟਲ ਕਿੰਨੇ ਨੇ, 1, 2, 3, 4, 5, 6, 7, 8, 9, ਟੋਟਲ 9 ਨੇ। ਰੰਗਦਾਰ ਕਿੰਨੇ ਨੇ ਇਹ 'ਚ, 1, 2, 3, ਮੀਨਸ 3/9, 1/3। ਨੈਕਸਟ ਦੇਖੋ ਟੋਟਲ ਕਿੰਨੇ ਨੇ, 8 ਨੇ ਇਹ। ਕਰੜ ਕਿੰਨੇ 'ਚ ਭਰਿਆ ਹੋਇਆ ਬੇਟਾ, 4 ਦੇ ਵਿੱਚ। ਇਹ ਰਿਪ੍ਰੈਜੈਂਟ ਕਰ ਰਹੀ ਹੈ 1/2 ਨੂੰ। ਹੁਣ 1/3 ਨੂੰ ਕਿਹੜੀ ਰਿਪ੍ਰੈਜੈਂਟ ਕਰ ਰਹੀ ਆ, 3rd ਫਿਗਰ, ਠੀਕ ਹੈ ਜੀ। ਇਹ ਆ ਗਿਆ ਆਪਣੇ ਕੋਲ ਆਪਸ਼ਨ 3। ਨੈਕਸਟ ਹੈਗਾ, ਵਿੱਚ ਫਰੈਕਸ਼ਨ ਆਫ ਏ ਡੇ ਇਜ 20 ਹੋਰਸ, 20 ਘੰਟੇ ਵਿੱਚ ਇੱਕ ਦਿਨ ਦੀ ਕਿਹੜੀ ਭਿੰਨ ਹੈ, 20 ਘੰਟੇ ਵਿੱਚ ਇੱਕ ਦਿਨ ਦੀ, ਠੀਕ ਹੈ। ਦੇਖੋ ਬੇਟਾ ਉੱਪਰ ਲਿਖਾਂਗੇ ਆਪਾਂ ਘੰਟੇ, ਹੋਰਸ, ਨੀਚੇ ਕੀ ਆਪਣੇ ਕੋਲ, ਦਿਨ, ਮੀਨਸ ਡੇ, 1 ਡੇ ਦੀ। 20 ਘੰਟੇ, 20 ਹੋਰਸ, ਨੀਚੇ ਕੀ ਆ, 1 ਡੇ, ਇੱਕ ਦਿਨ। ਹੁਣ ਇਹ ਦੇਖੋ ਇੱਕ ਦਿਨ ਦੇ ਵਿੱਚ ਬੇਟਾ ਕਿੰਨੇ ਘੰਟੇ ਹੁੰਦੇ ਨੇ, ਉੱਪਰ ਨੀਚੇ ਸੇਮ ਬਣਾਓ ਯੂਨਿਟ ਜੋ ਹੈਗੀਆਂ ਨੇ। ਇੱਕ ਘੰਟੇ ਵਿੱਚ, ਇੱਕ ਦਿਨ 'ਚ ਕਿੰਨੇ ਘੰਟੇ ਹੁੰਦੇ ਨੇ, 24, ਠੀਕ ਹੈ। ਇਹ ਵੀ ਕਿੰਨੇ ਬਣ ਗਏ, ਹੋਰਸ, ਇਹ ਕੈਂਸਲ ਆਊਟ ਹੋ ਗਏ, 4 ਟੇਬਲ 'ਤੇ ਕੱਟ ਗਿਆ। ਕਿੰਨਾ ਆ ਗਿਆ, 5/6, ਦੇਖੋ ਕਿਹੜੀ ਆਪਸ਼ਨ, ਦਿਸ ਵਨ। ਨੈਕਸਟ ਹੈਗਾ ਬੇਟਾ ਆਪਣੇ ਕੋਲ, 36 ਦਾ 3/4 ਕੀ ਹੈ, ਵਟ ਇਜ਼ 3/4 ਔਫ 36, ਦਾ ਆਫ ਮੀਨਸ ਗੁਣਾ, ਮੀਨਸ 3/4 ਇੰਟੂ 36, ਇਹ ਕੱਟ ਗਿਆ ਬੇਟਾ, ਤਾਂ ਆਪਣੇ ਕੋਲ ਆਂਸਰ ਆ ਗਿਆ 3 × 9, ਕਿੰਨਾ ਬਣ ਗਿਆ, 27, ਦਿਸ ਵਨ। ਨੈਕਸਟ ਹੈਗਾ, ਰਾਜੂ ਕੋਲ 10 ਰੁਪਏ ਸਨ, ਰਾਜੂ ਹੈਡ 10 ਰੁਪੀਜ਼, ਹੀ ਸਪੈਂਡ 1/5 ਪਾਰਟ ਆਫ ਰੁਪੀਜ਼ 10, ਉਸਨੇ 10 ਰੁਪਏ ਦਾ 1/5 ਭਾਗ ਉਹ ਖਰਚ ਕਰ ਲਿਆ, ਠੀਕ ਹੈ। ਹਾਓ ਮੱਚ ਰੁਪੀਜ਼ ਰਾਜੂ ਹੈਜ਼ ਨਾਓ, ਰਾਜੂ ਕੋਲ ਹੁਣ ਕਿੰਨੇ ਰੁਪਏ ਬਚੇ, ਦੇਖੋ ਬੇਟਾ ਉਹਨੇ ਖਰਚ ਕਰ ਲਿਆ ਕਿੰਨਾ, 1/5, ਕਿਹਦਾ, 10 ਦਾ 1/5, 1/5 ਪਾਰਟ ਆਫ ਰੁਪੀਜ਼ 10, ਦਾ ਆਫ ਮੀਨਸ ਗੁਣਾ, ਮਤਲਬ ਖਰਚ ਕਿੰਨੇ ਕਰ ਲਿਆ ਉਹਨੇ, 10 × 1/5, ਇਹ ਉਹਨੇ ਖਰਚ ਕਰ ਲਏ, ਮੀਨਸ ਸਪੈਂਟ, ਮਤਲਬ 2 ਰੁਪਏ ਉਹਨੇ ਬੇਟਾ ਖਰਚ ਕਰ ਲਏ, ਤਾਂ ਬਾਕੀ ਕਿੰਨੇ ਰਹਿ ਗਏ, ਰਿਮੇਨਿੰਗ ਲੈਫਟ, 10 ਸੀਗੇ, 2 ਖਰਚ ਕਰ ਲਏ, ਕਿੰਨੇ ਰਹਿ ਗਏ, 8 ਰੁਪੀਸ, ਠੀਕ ਹੈ ਜੀ, ਦਿਸ ਵਨ। ਅੱਗੇ ਗਏ ਬੇਟਾ, ਖਾਲੀ ਖਾਨੇ ਵਿੱਚ ਕਿਹੜੀ ਸੰਖਿਆ ਭਰਨ 'ਤੇ 7 ਦੇ ਬਰਾਬਰ ਹੋਵੇਗਾ, ਵਿੱਚ ਨੰਬਰ ਵਿਲ ਬੀ ਫਿਲਡ ਇਨ ਦਾ ਬਲੈਕ ਬਾਕਸ ਆਫ ਦਾ ਫਰੈਕਸ਼ਨ
ਟੂ ਮੇਕ ਇਟ ਇਕੁਅਲ ਟੂ 7। ਦੇਖ ਬੇਟਾ ਇਹਦੇ ਵਿੱਚ ਆਪਾਂ ਨੇ 7 ਬਣਾਉਣੇ ਨੇ, ਇਹਨੂੰ ਸੋਲਵ ਕਰਕੇ 7 ਆਉਣਾ ਚਾਹੀਦਾ। ਮੀਨਸ ਨੀਚੇ 10 ਆ, 10 ਦੇ ਟੇਬਲ 'ਤੇ ਠੀਕ ਹੈ 7 ਤੱਕ ਕੀ ਹੁੰਦਾ ਹੈ, 10 ਇੰਟੂ 7 70, 10 7s ਆ 70। ਦੇਖੋ ਜਦੋਂ 70 ਫਿੱਲ ਕਰਾਂਗੇ ਆਪਾਂ, 0 ਨਾਲ 0 ਕੈਂਸਲ ਆਊਟ ਹੋ ਜੂਗੀ, ਕਿੰਨਾ ਆਂਸਰ ਆ ਜੂਗਾ 7। 7 ਹੀ ਬਣਾਉਣਾ ਆਪਾਂ ਨੇ, ਠੀਕ ਹੈ। ਮੀਨਸ ਇੱਥੇ ਕੀ ਭਰਾਂਗੇ ਆਪਾਂ, 70 ਦਿਸ ਵਨ। ਨੈਕਸਟ ਹੈਗਾ ਬੇਟਾ ਆਪਣੇ ਕੋਲ, ਵੀ ਹੈਵ 12 ਬੈਂਚਿਸ ਇਨ ਆਵਰ ਕਲਾਸ, ਸਾਡੀ ਜਮਾਤ ਵਿੱਚ ਕੁੱਲ 12 ਬੈਂਚ ਨੇ। ਦੀਸ ਬੈਂਚਿਸ ਆਰ ਟੂ ਬੀ ਅਰੇਂਜਡ ਇਨ ਰੋਜ਼, ਉਹਨਾਂ ਬੈਂਚਾਂ ਨੂੰ ਆਪਾਂ ਰੋਜ਼ ਦੇ ਵਿੱਚ ਲਾਉਣਾ, ਕਤਾਰਾਂ ਵਿੱਚ ਲਗਾਉਣਾ ਆ। ਆਵਰ ਟੀਚਰ ਵਾਂਟਸ ਟੂ ਅਰੇਂਜ 1/4 ਆਫ ਟੋਟਲ ਬੈਂਚਿਸ ਇਨ ਈਚ ਰੋ, ਠੀਕ ਹੈ। ਅਧਿਆਪਕ ਨੇ ਹਰੇਕ ਕਤਾਰ ਵਿੱਚ ਕੁੱਲ ਬੈਂਚਾਂ ਦਾ 1/4 ਬੈਂਚ ਲਗਾਉਣ ਨੂੰ ਕਿਹਾ। ਹਾਓ ਮੈਨੀ ਬੈਂਚਿਸ ਵਿਲ ਦੇਅਰ ਇਨ 1 ਰੋ, ਦੱਸਣਾ ਇੱਕ ਕਤਾਰ ਦੇ ਵਿੱਚ ਕੁੱਲ ਕਿੰਨੇ ਬੈਂਚ ਲੱਗਣਗੇ। ਦੇਖੋ ਬੇਟਾ ਟੋਟਲ ਕਿੰਨੇ ਨੇ, 12 ਬੈਂਚ, ਠੀਕ ਹੈ, 12 ਬੈਂਚ ਨੇ ਟੋਟਲ। ਆਪਾਂ ਨੇ ਦੱਸਣਾ ਵੀ ਇੱਕ ਕਤਾਰ ਵਿੱਚ ਕਿੰਨੇ ਹੋਣਗੇ, ਕਿੰਨੇ ਬੈਂਚ ਲੱਗਣਗੇ। ਹਾਓ ਮੈਨੀ ਬੈਂਚਿਸ ਵਿਲ ਬੀ ਦੇਅਰ ਇਨ 1 ਰੋ, ਠੀਕ ਹੈ। ਇੱਕ ਰੋ 'ਚ ਕਿੰਨੇ ਲਗਾਏ ਨੇ ਆਪਾਂ ਨੇ, 1/4 ਕਿਹਦਾ, 12 ਦਾ, ਮਤਲਬ 12 ਦਾ 1/4 ਇੱਕ ਰੋ ਦੇ ਵਿੱਚ, ਜਿਹਨੂੰ ਆਪਾਂ ਲਿਖ ਸਕਦੇ ਹਾਂ 1/4 ਆਫ 12। ਆਫ ਦਾ ਮੀਨਸ ਗੁਣਾ, 12 ਇੰਟੂ 1/4 ਇਹ ਕੈਂਸਲ ਆਊਟ ਹੋ ਗਿਆ 3, ਮੀਨਸ ਇੱਕ ਰੋ ਦੇ ਵਿੱਚ 3 ਬੈਂਚ ਲੱਗਣਗੇ, ਠੀਕ ਹੈ। 1, 2, 3, 4 ਟੋਟਲ 4 ਕਤਾਰਾਂ ਬਣ ਗਈਆਂ, ਇੱਕ ਕਤਾਰ ਦੇ ਵਿੱਚ ਕਿੰਨੇ ਬੈਂਚ ਲੱਗ ਗਏ, 3, ਠੀਕ ਹੈ ਜੀ। ਆਪਣੇ ਕੋਲ ਆਂਸਰ ਆਊਗਾ ਬੇਟਾ, ਹਾਓ ਮੈਨੀ ਬੈਂਚਿਸ ਮੀਨਸ 3। ਨੈਕਸਟ ਹੈਗਾ, ਵਿੱਚ ਫਰੈਕਸ਼ਨ ਇਜ਼ ਰਿਪ੍ਰੈਜੈਂਟਡ ਬਾਏ ਆਰ ਇਨ ਦਾ ਫੋਲੋਇੰਗ ਨੰਬਰ ਲਾਈਨ, ਹੇਠਾਂ ਦਿੱਤੀ ਸੰਖਿਆ ਜਿਹੜੀ ਹੈਗੀ ਆ ਰੇਖਾ 'ਤੇ ਬਿੰਦੂ ਆਰ ਕਿਹੜੀ ਪਿੰਨ ਨੂੰ ਦਰਸਾਉਂਦਾ ਆ। ਪਹਿਲੇ ਦੇਖੋ ਤੇ ਪਾਰਟਸ ਕਿੰਨੇ ਹੋਏ ਹੋਏ ਨੇ, ਦੇਖੋ 1, 2, 3, 4, 5 ਮੀਨਸ ਇੱਕ ਪਾਰਟ ਆਫ 1/5 ਨੂੰ ਰਿਪ੍ਰੈਜੈਂਟ ਕਰ ਰਹੇ ਆ। ਫਸਟ 0/5, ਫਿਰ 1/5, ਦੇਖੋ ਫਿਰ 2/5, 3/5, 4/5, ਇਹ ਹੈਗਾ ਆਪਣੇ ਕੋਲ 5/5, ਇਹ ਕੈਂਸਲ ਆਊਟ ਹੋ ਕੇ ਕਿੰਨਾ ਆਇਆ ਸੀਗਾ 1। 0/5 ਕਿੰਨਾ ਬਣ ਗਿਆ, 0। ਆਪਾਂ ਨੂੰ ਪੁੱਛਿਆ ਆਰ ਪੁਆਇੰਟ, ਉਹ ਕਿਹਨੂੰ ਰਿਪ੍ਰੈਜੈਂਟ ਕਰ ਰਿਹਾ, 3/5 ਨੂੰ, ਤਾਂ ਕਿਹੜਾ ਆਂਸਰ ਆਊ ਬੇਟਾ, 3rd ਆਪਸ਼ਨ। ਨੈਕਸਟ ਹੈਗਾ ਆਪਣੇ ਕੋਲ, ਵਿੱਚ ਆਫ ਦਾ ਫੋਲੋਇੰਗ ਫਰੈਕਸ਼ਨ ਰਿਪ੍ਰੈਜੈਂਟ ਦਾ ਗਿਵਨ ਸ਼ੇਡਡ ਪਾਰਟ ਆਫ ਦਾ ਪਿਕਚਰ, ਹੇਠਾਂ ਦਿੱਤੇ ਵਿਕਲਪਾਂ ਵਿੱਚੋਂ ਕਿਹੜੀ ਪਿੰਨ ਦਿੱਤੀ ਆਕਿਰਤੀ ਦੇ ਰੰਗਦਾਰ ਭਾਗ ਨੂੰ ਦਰਸਾ ਰਹੀ ਹੈ। ਦੱਸਣਾ ਬੇਟਾ ਕਿਹੜੀ ਫਰੈਕਸ਼ਨ ਰਿਪ੍ਰੈਜੈਂਟ ਕਰ ਰਹੀ ਆ। ਹੁਣ ਇਹ 'ਚ ਦੇਖੋ 1 ਦੇ ਕਿੰਨੇ ਹਿੱਸੇ ਹੋਏ ਹੋਏ ਨੇ, 1, 2, 3, 4, 5, 6, 7, 8 ਟੋਟਲ 8 ਨੇ। ਇਹ ਤਾਂ ਕੰਪਲੀਟ ਆ, ਸਾਰੇ ਫਿੱਲ ਹੋਏ ਹੋਏ ਨੇ, ਇਹ ਵੀ ਕੰਪਲੀਟ ਆ, ਸਾਰੇ ਫਿੱਲ ਨੇ, 1 ਪੂਰਾ ਬੇਟਾ, ਇਹ ਵੀ 1 ਕੰਪਲੀਟ। ਇਹਦੇ ਵਿੱਚ ਦੇਖੋ ਟੋਟਲ 8 ਵਿੱਚੋਂ ਕਿੰਨੇ ਹਿੱਸੇ ਭਰੇ ਹੋਏ ਨੇ, 1, 2, 3, 4, 5 ਮੀਨਸ ਇਹ 5/8, 2 ਪੂਰੇ ਨੇ, 1 ਹੈਗਾ 5/8, ਜਿਹਨੂੰ ਆਪਾਂ ਲਿਖ ਸਕਦੇ ਹਾਂ 2 ਸਹੀ 5/8, ਠੀਕ ਹੈ। 2 ਕੰਪਲੀਟ ਨੇ, ਲਾਸਟ 8 ਵਿੱਚੋਂ 5 ਭਰੇ ਹੋਏ ਨੇ, ਠੀਕ ਹੈ। ਤਾਂ ਕਿਹੜੀ ਆਪਸ਼ਨ ਆਊਗੀ ਬੇਟਾ,
ਫੋਰਥ ਦਿਸ ਵਨ। ਨੈਕਸਟ ਹੈਗਾ ਆਪਣੇ ਕੋਲ ਚੂਜ਼ ਦਾ ਪਿਕਚਰ ਵਿਦ ਇਕੁਅਲੈਂਟ ਫਰੈਕਸ਼ਨ ਆਫ ਸ਼ੇਡਡ ਪਾਰਟ ਆਫ ਦਾ ਗਿਵਨ ਪਿਕਚਰ। ਦਿੱਤੀ ਤਸਵੀਰ ਵਿੱਚ ਰੰਗ ਕੀਤੇ ਭਾਗ ਨੂੰ ਦਰਸਾਉਂਦੀ ਭਿੰਨ ਦੀ ਤੁਲ ਭਿੰਨ ਵਾਲੀ ਆਕਿਰਤੀ ਦੀ ਚੋਣ ਕਰੋ। ਤੁਲ ਭਿੰਨ ਕਿਹੜੀਆਂ ਹੁੰਦੀਆਂ ਨੇ? ਇਕੁਅਲ ਫਰੈਕਸ਼ਨਸ, ਜਿਹਦੀ ਲੋਐਸਟ ਫੋਰਮ ਸਿੰਪਲੈਸਟ ਫੋਰਮ ਕੀ ਹੋਵੇ? ਬਰਾਬਰ। ਆ ਦੇਖੋ ਕਿੱਦਾਂ, ਜਿਵੇਂ ਇਹ 'ਚ ਇਹ ਕਿਹਨੂੰ ਰਿਪ੍ਰਜੈਂਟ ਕਰ ਰਹੀ ਹੈ? ਫਸਟ ਜਿਹੜੀ ਹੈਗੀ ਆਪਣੇ ਕੋਲ, ਟੋਟਲ 3 ਨੇ, 2 'ਚ ਰੰਗ ਭਰਿਆ ਹੋਇਆ, 2/3। ਹੁਣ ਇਹਦੇ ਫਸਟ ਦੇਖੋ, ਫਸਟ ਆਪਸ਼ਨ ਦੇ ਵਿੱਚ ਟੋਟਲ 3 ਨੇ, 2 'ਚ ਰੰਗ ਭਰਿਆ ਹੋਇਆ, 2/3। ਨੈਕਸਟ ਦੇਖੋ ਟੋਟਲ ਕਿੰਨੇ ਨੇ ਆਪਣੇ ਕੋਲ? 4। ਰੰਗ ਕਿੰਨੇ 'ਚ ਭਰਿਆ ਹੈ? 2 'ਚ, ਮੀਨਸ 2/4। ਇਹ ਬਣ ਗਈ 1/2। ਨੈਕਸਟ ਹੈਗੀ ਆ ਟੋਟਲ 4 ਨੇ, 3 'ਚ ਰੰਗ ਭਰਿਆ ਹੋਇਆ, 3/4। ਅੱਗੇ ਟੋਟਲ ਕਿੰਨੇ ਨੇ? 5। 2 'ਚ ਰੰਗ ਭਰਿਆ ਹੋਇਆ, 2/5। ਹੁਣ 2/3 ਦੇ ਬਰਾਬਰ ਮਤਲਬ ਇਕੁਅਲੈਂਟ ਕਿਹੜੀ ਆ? 2/3, ਦਿਸ ਵਨ। ਠੀਕ ਹੈ, ਤਾਂ ਕਿਹੜੀ ਆਪਸ਼ਨ ਆਊਗੀ? ਫਸਟ। ਲਾਸਟ ਹੈਗਾ ਬੇਟਾ, ਵਿਚ ਆਫ ਦਾ ਫੋਲੋਇੰਗ ਪੇਅਰਸ ਆਫ ਫਰੈਕਸ਼ਨਸ ਸ਼ੋਜ਼ ਇਕੁਅਲੈਂਟ ਫਰੈਕਸ਼ਨਸ। ਦਿੱਤੀਆਂ ਗਈਆਂ ਭਿੰਨਾਂ ਦਾ ਕਿਹੜਾ ਜੋੜਾ ਤੁਲ ਭਿੰਨ ਨੂੰ ਦਰਸਾ ਰਿਹਾ ਹੈ? ਇਹ 'ਚ ਤੁਲ ਭਿੰਨਾਂ ਕਿਹੜੀਆਂ ਨੇ? ਸੇਮ ਉਦੀ ਬੇਟਾ, ਜਿਹਦੀ ਲੋਐਸਟ ਫੋਰਮ ਕੀ ਹੋਵੇ? ਬਰਾਬਰ। ਹੁਣ ਇਹ ਦੋਨੇ ਲੋਐਸਟ ਫੋਰਮ ਨੇ ਪਰ ਇਕੁਅਲ ਨਹੀਂ ਹੈਗੇ, ਇਹ ਤੁਲ ਭਿੰਨਾਂ ਨਹੀਂ ਹੈਗੀਆਂ। ਅੱਗੇ ਦੇਖੋ 20 ਅਤੇ 42। ਇਹ ਆਪਾਂ ਕੈਂਸਲ ਕਰਦੇ ਹਾਂ, 2 ਤਾਂ ਕੱਟ ਜਾਣਗੇ। ਇਹ 4/7, 10/21, ਇਹ ਵੀ ਤੁਲ ਨਹੀਂ ਹੈਗੀਆਂ। ਅੱਗੇ ਇਹ ਵੀ ਬੇਟਾ 4 ਟੇਬਲ 'ਤੇ ਕੱਟ ਜਾਣ ਨਾ, 5 'ਤੇ। ਇਹ ਦੋਨੋਂ ਦੀ ਲੋਐਸਟ ਫੋਰਮ ਸੇਮ ਆ ਗਈ, ਇਹ ਹੈਗੀਆਂ ਨੇ, ਇਹ ਦੋਨੋਂ ਲੋਐਸਟ ਫੋਰਮ 'ਚ ਨੇ ਪਰ ਤੁਲ ਨਹੀਂ ਹੈ, ਕਿਉਂਕਿ ਸੇਮ ਨਹੀਂ ਹੈ, ਇਹ ਨਹੀਂ ਹੈਗੀਆਂ। ਕਿਹੜਾ ਆਂਸਰ ਆਊਗਾ ਬੇਟਾ? 3rd ਆਪਸ਼ਨ। ਠੀਕ ਹੈ ਜੀ, ਥੈਂਕਸ ਬੇਟਾ ਫੋਰ ਵਾਚਿੰਗ ਦਿਸ ਵੀਡੀਓ। ਅੱਛੀ ਲੱਗੀ ਲਾਈਕ ਜ਼ਰੂਰ ਕਰ ਦੇਣਾ। ਥੈਂਕਸ ਬੇਟਾ ਜੀ।